सत श्री अकाल जी। पंजाबी खबरों के स्प्रेटर में तुहाडा स्वागत है। मैं हरप्रीत सिंह गिल। एक नज़र मारदे हां हुण तक दीआं खास सुरखियां ते। सीबीआई ने पासपोर्ट फर्जीवाड़ा मामले में 24 लोगों के खिलाफ दर्ज किया मुकदमा। सीबीआई ने देश में तकरीबन 50 थावां ते मारे छापे। कोलकाता, सिलीगुड़ी, गंगटोक ते होर थावां उत्ते की गई छापेमारी। रूस की संसद मैंबर के स्पीकर मैट विनको ने लोकसभा के स्पीकर ओम बिरला नाल कीती मुलाकात। की अहम मुद्दे ते कीती चर्चा। पंजाब कैबिनेट की अहम बैठक मुख्यमंत्री भगवंत मान की प्रधानगी विच हुई। कई वड्डे फैसले लए गए। नौजवानों लई नवीं सरकारी नौकरियां कढ़न दा कीता गया ऐलान। ते हुण खबरां विस्तार नाल। सीबीआई ने फर्जी दस्तावेजां दे आधार उत्ते पासपोर्ट जारी करन दे दोष विच सरकारी अधिकारियां ते होर व्यक्तियां समेत 24 लोकां दे खिलाफ मुकदमा दर्ज किया है। अधिकारी ने दस्सिया कि सीबीआई ने इस मामले में पछमी बंगाल ते गंगटोक 50 थावां उत्ते छापेमारी की है। अधिकारियों मुताबिक सीबीआई ने गंगटोक में तैनात एक अधिकारी अते एक विचोले नूं भी हिरासत में लिया। उन्होंने दस्सिया कि गैर वासियों समेत अयोग व्यक्ति को रिश्वत लेके फर्जी दस्तावेजों के आधार पर पासपोर्ट जारी करने के मामले में दर्ज की गई FIR में 16 अधिकारियों समेत 24 व्यक्तियों के नाम शामिल ने। अधिकारियों मुताबिक कोलकाता, सिलीगुड़ी, गंगटोक और होरना थावां उत्ते छापेमारी की गई है। लोकसभा स्पीकर ओम बिरला ने रूस की संसद मैंबर के स्पीकर वैलेंटीना मैटविनको दे नाल मुलाकात की। G20 देशों दी संस्था दे मुखियों ने 9वें P20 सम्मेलन तो वक्त जशोभूमि विच हुई इस मुलाकात दौरान लोकसभा स्पीकर ने P20 सम्मेलन नूं सफल बनाउण विच योगदान देण लई मैटविनको नूं धन्नवाद दिता। उन्होंने कहा कि भारत अते रूस दे लंबे समय तो डूंघे संबंध रहे ने ते दोवें देश संकट अते मुसीबत दी घड़ी विच नाल नाल खड़े रहे ने। दोहां देशां दरम्यान रिश्तियां दा प्रभाव साडीआं नीतियां अते प्रोग्रामां विच वी नज़र आउंदा है। दोहां देशों के फौज, पेट्रोलियम, विज्ञान और तकनीक के खेत्र में भी डूंघे संबंध ने। बिरला ने कहा कि राष्ट्रपति पुतिन और प्रधानमंत्री नरेंद्र मोदी विचाले विश्वास और संबंध बेहद मजबूत ने। पंजाब कैबिनेट की अहम बैठक मुख्यमंत्री भगवंत मान की अगुवाई में चंडीगढ़ में हुई, जिस दौरान कई बड़े फैसले लिए गए। इस दौरान पंजाब के नौजवानों को बड़ा तोहफा दिया गया। 1000 के करीब नवीं सरकारी नौकरियां देने का ऐलान किया गया। मीटिंग तो बाद प्रैस कॉन्फ्रेंस में संबोधन करदे कैबिनेट मंत्री हरपाल चीमा ते अमन अरोड़ा ने कहा कि पंजाब सिविल सकत्तरेत 106 नवीं कलर्क दीआं पोस्टां नूं भरन दा फैसला किया गया। इसे तरह प्रिंटिंग अते स्टेशनरी विभाग में 440 नवीं पोस्टां नूं प्रवानगी दी गई है। उन्होंने कहा कि कुल मिला के वख-वख विभागों में 1000 के करीब नवे नौजवानों को रुजगार मिलेगा। कैबिनेट मंत्री ने कहा कि पंजाब सरकार वालों सज़ा पूरी कर चुके 10 कैदियों की रिहाई बारे विचार वटांदरे किए गए, जिन्हां विच 5 कैदियों को छड़न का फैसला किया गया पर 5 गंभीर अपराध करने वाले कैदियों की रिहाई रद्द किया गया। उन्होंने कहा कि GST कौंसल नाल संबंधित एक्टां नूं भी मंजूरी दी गई है तां जो इन्हां नूं केंद्र सरकार दे कोल भेजा जा सके। किस तरह जो ऑपरेशन थिएटर होणगे, किस तरह के मैडिकल दे वार्ड होणगे, ये सारा कुछ जिहड़ा हैगा इंटरनेशनल जिहड़ियां टैक्नीक्स दे नाल लैस होगा। इसलिए जिहड़ियां एजेंसी जिहड़ी आ उहदी असीं अज स्थापना कीती आ। इस तों बिना 10 कैदियों की जिहड़ी रिलीज़ सीगी, जिन्हां नूं रिलीज़ करना सी, जिन्हां ने अपना सेंटेंस पूरा कर लिया, जिन्हां दी रिमिशन जिहड़ी आ उह डिपार्टमेंट वल्लों आई सी, जिन्हां दे रिजैक्ट केस आए ने, वह भी जिहड़ा विचार वटांदरा होया। 10 विच्चों 5 कैदियों की जिहड़ी आ 5 कैदियों नूं अज छड्डण दा असीं फैसला कीता गा। और 5 जिहड़े हार्ड कोर्स नेगे, जिन्हां ने हीनियस क्राइम किया गा, जिन्हां ने रेयरस्ट ऑफ रेयर क्राइम किया गा, जिन्हां ने सुसाइटी दे एक हिस्से दे अगेंस्ट क्राइम किया गा, उन्हां दी असीं रिजैक्ट की है। जिन्हां विच्चों मैं जे उदाहरण की गल करा तो एक कैदी सीगा जिन्हां ने अपने परिवार के मैंबर, जिहड़ा कि मैं समझदा अपनी सिस्टर ते जिहड़ा उहदा पैरामोर सीगा, जिहदे नाल उहदे रिलेशन सीगे, जिहदे नाल उहने भज के ब्याह कराउण की कोशिश की सी, उहनां दोनों नूं मारिया सीगा। इस तरह के जिहड़े घिनौने केस सीगे वो अज मानयोग मुख्यमंत्री साहब की रहनुमाई हेठा जो रिजैक्ट किए गए हैं। पर लेकिन जिहड़े डिजर्व करते सी, जिन्हां दी जिन्हां ने आपदा सेंटेंस पूरा कर लिया सी और जिन्हां ने
अपनी कैद के दौरान अपनी कन्वेंशन के दौरान अपने सेंटेंस के दौरान अपना समा शांतिपूर्वक सुधारवादी लवाया अपने आदतों ठीक किया उन्होंने सारे असी रिलीज़ करने का फैसला किया गया। इस तो बिना कुछ एक्ट जोड़े GST कौंसल संबंधित सी या गवर्नमेंट ऑफ इंडिया संबंधित सी जिन्होंने समा रेंदे बिल्कुल पास करना जरूरी सीगा वो सारे एक्टा असी मंजूरी दी है ताकि आने वाले बजट सैशन के अंदर पास करके गवर्नमेंट ऑफ इंडिया को भेजे जाए और उन्होंने जोड़ा है समाबद्ध प्रवानगी जी गवर्नमेंट ऑफ इंडिया ने देनी है ताकि वो एक्ट जोड़े ने गे जिस तरह होरना सूबे के अंदर देश के बख सूबे के अंदर वो सारे एक्ट समय समय के लागू हो रहे हैं गे पंजाब भी जोड़ा है उन्होंने समय का हाणी बने और वो एक्ट जोड़े ने गे वो पंजाब लागू होने और पंजाब का रेवेन्यू या सेंटर का रेवेन्यू जो एक्ट तो आना गा जड़िया सोधा होनिया ने गिया वो भी समय सिर जड़िया हो सकन। नौकरियां ने उन्हां बारे या डिपार्टमेंटल दी रीस्ट्रक्चरिंग बारे उहदे बारे काम है जिहड़ा वो होया सब तो पहला तो सिविल सैक्रटेरीएट जिथे कि पंजाब के सारे महकमे सारी जनता का काम पंजाब सिविल सैक्रटेरीएट तो हुंदा है। इत्थे 106 नवीं कलर्क दीआं पोस्टां ने जिहड़ियां ओह उन्हां नूं दुबारा मुड़ के जिन्हां विचों 69 दुबारा सुरजीत किया गया है 106 नवे कलर्कां दीआं पोस्टां ने जिहड़ियां ओह क्रिएट करके उन्हां नूं भरन दा फैसला जिहड़ा ओह किया जाएगा इन ड्यू प्रोसैस ऑफ टाइम ड्यू कोर्स ऑफ टाइम SS बोर्ड वालों एक काम बड़ी मैरिट के आधार के उपर यह सिरे चाढ़िया जाएगा। इस तरीके दे नाल मेरे अपने डिपार्टमेंट प्रिंटिंग एंड स्टेशनरी जिहड़ा कि एक अहम डिपार्टमेंट है पर लंबे समय तो पिछलियां सरकारां दी अणगहली की वजह करके यह अणगौलिया पिया सीगा इहनू रीस्ट्रक्चरिंग का काम है जिस दिन की साडी सरकार बनी है असी शुरू किया होया सीगा ते इहदी रीस्ट्रक्चरिंग ਨੂੰ ਅੱਜ ਕੈਬਨਿਟ ਨੇ ਮਨਜ਼ੂਰੀ ਹੈ ਦਿੱਤੀ ਹੈ ਜਿਹਦੇ ਵਿੱਚ ਜਿਹੜੀਆਂ ਤਕਰੀਬ ਕਿਉਂਕਿ ਸਮੇਂ ਦੇ ਨਾਲ ਨਾਲ ਜੋ ਪ੍ਰਿੰਟਿੰਗ ਦਾ ਔਰ ਸਟੇਸ਼ਨਰੀ ਦਾ ਕੰਮ ਹੈ ਉਹ ਬੜਾ ਫਰਕ ਪੈ ਗਿਆ ਟੈਕਨੋਲੋਜੀ ਆ ਗਈ ਕੰਪਿਊਟਰ IT ਆ ਗਏ ਸੋ ਕਈ ਕੁਝ ਪੋਸਟਾਂ ਜਿਹੜੀਆਂ ਅਬੋਲਿਸ਼ ਕੀਤੀਆਂ ਗਈਆਂ ਨੇ ਕਈ ਪੋਸਟਾਂ ਨਵੀਆਂ ਕ੍ਰੀਏਟ ਕੀਤੀਆਂ ਗਈਆਂ ਨੇ ਜਿਹਦੀ ਵਜ੍ਹਾ ਕਰਕੇ 440 ਨਵੀਆਂ ਪੋਸਟਾਂ ਨੂੰ ਜਿਨ੍ਹਾਂ ਵਿੱਚੋਂ ਕੁਝ ਰੈਗੂਲਰ ਹੋਣਗੀਆਂ ਕੁਝ ਆਊਟਸੋਰਸ ਹੋਣਗੀਆਂ ਕੋਈ ਕਈ ਨਈ ਪੋਸਟਾਂ ਨੇ ਕ੍ਰੀਏਟ ਕੀਤੀਆਂ ਗਈਆਂ 440 ਪੋਸਟਾਂ ਨੂੰ ਨਵੀਂ ਰੀਸਟਰਕਚਰਿੰਗ ਦੇ ਵਿੱਚ ਸਹਿਮਤੀ ਹੈ ਜਿਹੜੀ ਅਪਰੂਵਲ ਹੈ ਉਹ ਸਰਕਾਰ ਵੱਲੋਂ ਦਿੱਤੀ ਗਈ ਹੈ। ਇਹਨੇ ਤਿੰਨਾਂ ਡਿਪਾਰਟਮੈਂਟਾਂ ਦੇ ਵਿੱਚ ਚਾਹੇ ਨਵੀਆਂ ਪੋਸਟਾਂ ਕ੍ਰੀਏਟ ਕਰਨ ਦੀ ਗੱਲ ਕਰ ਲਈਏ ਚਾਹੇ ਨਵੀਆਂ ਪੋਸਟਾਂ ਦੀ ਭਰਤੀ ਦੀ ਆਪਾਂ ਗੱਲ ਕਰ ਲਈਏ ਅਤੇ ਚਾਹੇ ਇਹਨਾਂ ਦੀ ਐਕਸਟੈਂਸ਼ਨ ਦੀ ਗੱਲ ਕਰ ਲਈਏ ਤਕਰੀਬਨ 1000 ਤੋਂ ਵੀ ਵੱਧ ਐਮਪਲੋਈਜ਼ ਨੂੰ ਜਾਂ ਨਵੀਆਂ ਨੌਕਰੀਆਂ ਮਿਲਣਗੀਆਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਾਂ ਇਹਨਾਂ ਦੀ ਜਿਹੜੀ ਟਰਮ ਹੈ ਉਹ ਐਕਸਟੈਂਡ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਪੰਜਾਬ ਕੈਬਨਿਟ ਦੀ ਬੈਠਕ ਵਿੱਚ ਪੰਜਾਬ ਵਿਧਾਨ ਸਭਾ ਇਜਲਾਸ ਬਾਰੇ ਰਾਜਪਾਲ ਵੱਲੋਂ ਲਿਖੇ ਗਏ ਪੱਤਰ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਵਿਚਾਰ ਚਰਚਾ ਨਹੀਂ ਹੋਈ ਪਰ ਉਹ ਰਾਜਪਾਲ ਨੂੰ ਦੱਸਣਾ ਚਾਹੁੰਦੇ ਨੇ ਕਿ ਇਹ ਇਜਲਾਸ ਕਾਨੂੰਨੀ ਹੈ ਅਤੇ ਇਸ ਵਿੱਚ ਮਹੱਤਵਪੂਰਨ ਬਿੱਲ ਆਉਣੇ ਨੇ ਜੋ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ ਨੇ। ਉਹਨਾਂ ਕਿਹਾ ਕਿ ਇਹਨਾਂ ਉੱਤੇ ਰਾਜਪਾਲ ਨੂੰ ਕਿਸੇ ਵੀ ਤਰ੍ਹਾਂ ਦੀ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਦੇਖੋ ਕੈਬਨਿਟ ਦੇ ਅੰਦਰ ਕੋਈ ਵੀ ਇਸ ਤਰ੍ਹਾਂ ਦੀ ਡਿਸਕਸ਼ਨ ਨਹੀਂ ਹੋਈ ਪਰ ਲੇਕਿਨ ਮੈਂ ਮਾਨਯੋਗ ਗਵਰਨਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਸੈਸ਼ਨ ਜਿਹੜਾ ਲੀਗਲ ਹੈਗਾ ਸੈਸ਼ਨ ਦੇ ਅੰਦਰ ਬੜੇ ਇੰਪੋਰਟੈਂਟ ਬਿੱਲ ਜਿਹੜੇ ਨੇਗੇ ਉਹ ਆਉਣੇ ਨੇਗੇ ਜਿਹੜੇ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ ਨੇਗੇ ਪੰਜਾਬ ਦੇ ਲੋਕਾਂ ਦੀ ਜੀਵਨ ਰੇਖਾ ਦੇ ਨਾਲ ਸੰਬੰਧਿਤ ਨੇਗੇ ਉਹਨਾਂ ਬਿੱਲਾਂ ਨੂੰ ਲੈ ਕੇ ਮੈਂ ਸਮਝਦਾ ਗਵਰਨਰ ਸਾਹਿਬ ਨੂੰ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ ਗੀ ਉਹਨਾਂ ਨੂੰ ਆਪਣੇ ਜਿਹੜੇ ਸਲਾਹਕਾਰ ਨੇ ਜਿਹੜੇ ਲੀਗਲ ਸਲਾਹਕਾਰ ਨੇ ਉਹ ਬਦਲ ਲੈਣੇ ਚਾਹੀਦੇ ਨੇ। ਭਲਕੇ ਤੋਂ ਸ਼ੁਰੂ ਹੋਣ ਜਾ ਰਹੇ ਨਰਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਪੁਲਿਸ ਨੇ ਆਪਣੀ ਕਮਰ ਪੂਰੀ ਤਰ੍ਹਾਂ ਕੱਸ ਲਈ ਹੈ ਅਤੇ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਸਾਰੇ ਪੁਲਿਸ ਕਮਿਸ਼ਨਰਾਂ ਅਤੇ SSP ਨੂੰ ਹੁਕਮ ਭੇਜ ਕੇ ਕਿਹਾ ਕਿ ਸੂਬੇ ਵਿੱਚ ਸਾਰੇ ਮੰਦਰਾਂ ਦੇ ਆਲੇ ਦੁਆਲੇ ਨਰਾਤਿਆਂ ਤੋਂ ਪਹਿਲਾਂ ਸਖ਼ਤ ਸੁਰੱਖਿਆ ਪ੍ਰਬੰਧ ਕੀਤੇ ਜਾਣ। DGP ਨੇ ਆਪਣੇ ਹੁਕਮਾਂ ਵਿੱਚ ਪੁਲਿਸ ਅਧਿਕਾਰੀ ਨੂੰ ਕਿਹਾ ਕਿ ਰਾਤ ਦੇ ਸਮੇਂ ਲੋਕ ਮੰਦਰਾਂ ਵਿੱਚ ਖਾਸ ਤੌਰ 'ਤੇ ਭਾਰੀ ਗਿਣਤੀ ਵਿੱਚ ਪਹੁੰਚਦੇ ਨੇ ਇਸ ਲਈ ਨਰਾਤਿਆਂ ਦੇ 9 ਦਿਨਾਂ ਵਿੱਚ ਜਿੱਥੇ ਇੱਕ ਪਾਸੇ ਦਿਨ ਦੇ ਸਮੇਂ ਸਖ਼ਤ ਸੁਰੱਖਿਆ ਵਿਵਸਥਾ ਬਣਾ ਕੇ ਰੱਖੀ ਜਾਵੇ ਉੱਥੇ ਦੂਜੇ ਪਾਸੇ ਰਾਤ ਦੇ ਸਮੇਂ ਸੁਰੱਖਿਆ ਨੂੰ ਹੋਰ ਸਖ਼ਤ ਕੀਤਾ ਜਾਣਾ ਚਾਹੀਦਾ ਹੈ। ਇਸ ਲਈ ਕੁਝ ਜ਼ਿਲ੍ਹਿਆਂ ਨੂੰ ਵਾਧੂ ਪੁਲਿਸ ਫੋਰਸ ਮੁਹੱਈਆ ਕਰਵਾਈ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਵੱਖ ਵੱਖ ਮੰਦਰਾਂ ਦੇ ਬਾਹਰ ਤੈਨਾਤ ਕੀਤਾ ਜਾ ਸਕੇ। ਰੋਪੜ ਪੁਲਿਸ ਵੱਲੋਂ ਦਰਜ ਕੀਤਾ ਗਿਆ ਹਨੀ ਟ੍ਰੈਪ ਮਾਮਲਾ ਹਾਈ ਪ੍ਰੋਫਾਈਲ ਬਣਦਾ ਜਾ ਰਿਹਾ। ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਦਿਲਹਰਜੀਤ ਸਿੰਘ ਤੋਂ ਬਾਅਦ ਹੁਣ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਜਿਸ ਵਿੱਚ ਪੰਜਾਬ ਪੁਲਿਸ ਦੇ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਮਹਿਲਾ ਵਕੀਲ ਅਤੇ ਭਾਜਪਾ ਨੇਤਾ ਸਮੇਤ ਕੁੱਲ 6 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ। ਜ਼ਿਕਰਯੋਗ ਹੈ ਕਿ ਦਿਲਹਰਜੀਤ ਦੇ ਖਿਲਾਫ਼ ਕੇਸ ਦਰਜ ਕਰਨ ਤੋਂ ਬਾਅਦ ਕਈ ਲੋਕ ਪੁਲਿਸ ਕੋਲ ਪਹੁੰਚੇ ਸਨ ਜਿਨ੍ਹਾਂ ਨੇ ਦੱਸਿਆ ਕਿ ਮੁਲਜ਼ਮ ਦੇ ਗਰੁੱਪ ਨੇ
ਉਹਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ। ਇਸ ਬਾਰੇ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਇਸ ਤਰ੍ਹਾਂ ਇਹ ਅਸੀਂ ਹੁਣ ਜਿਹੜੀ ਰੀਸੈਂਟ ਐਫ ਆਈ ਆਰ ਦਰਜ 233 ਨੰਬਰ ਥਾਣਾ ਸਿਟੀ ਰੋਪੜ ਦਰਜ ਕੀਤੀ ਹੈ। ਇਹਦੇ 388 389 420 120 ਦੇ ਤਹਿਤ ਅਸੀਂ ਇਹ 6 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹਦੇ 'ਚ ਦਿਲਜੀਤ, ਉਹਦੀ ਵਾਈਫ, ਉਹਦਾ ਬੇਟਾ ਮਿਰਜ਼ਾ ਮਾਨ, ਸੋਨੀਆ ਸ਼ਰਮਾ, ਸਰੋਹਿਤ ਅਤੇ ਇੱਕ ਪੁਲਿਸ ਅਫਸਰ ਅਸੀਂ ਇਸ ਕੇਸ 'ਚ ਦਰਜ ਕੀਤੇ। ਮੁੱਢਲੀ ਜਿਹੜੀ ਇਨਵੈਸਟੀਗੇਸ਼ਨ DSP ਡੀ ਸਰਦਾਰ ਮਨਵੀਰ ਸਿੰਘ ਬਾਜਵਾ ਨੇ ਕੀਤੀ ਹੈ, ਜਿਨ੍ਹਾਂ ਨੇ ਪ੍ਰਿਲਿਮਨਰੀ ਇਨਕੁਆਇਰੀ 'ਚ ਇਹ ਸਾਹਮਣੇ ਆਇਆ ਕਿ ਇਹ ਜਿਹੜੇ ਵਿਅਕਤੀ ਮਿਲ ਕੇ ਜਿਹੜੇ ਲੋਕਾਂ ਨੂੰ ਟਰੈਪ ਕਰਕੇ ਉਹਨਾਂ ਤੋਂ ਪੈਸੇ ਵਸੂਲ ਕਰਦੇ ਸੀ। ਇਹ ਉਹਦਾ ਪ੍ਰੋਟੈਕਸਟ ਕਿ ਕਿਸੇ ਦੇ ਖਿਲਾਫ ਜਿਵੇਂ ਰੇਪ ਦੀ ਐਪਲੀਕੇਸ਼ਨ ਮੂਵ ਕਰ ਦਿੱਤੀ ਅਤੇ ਉਹਨਾਂ ਨੂੰ ਬਾਅਦ 'ਚ ਮਿਲ ਕੇ ਉਹਨਾਂ ਤੋਂ ਪੈਸੇ ਖੋਲ੍ਹ। ਮੰਡੀ ਗੋਬਿੰਦਗੜ੍ਹ ਪੁਲਿਸ ਨੇ ਹਥਿਆਰਾਂ ਦੀ ਨੋਕ ਉੱਤੇ ਲੁੱਟਖੋ ਕਰਨ ਵਾਲੇ ਗਰੋਹ ਦੇ 3 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਡਾਕਟਰ ਅਵਜੋਤ ਗਰੇਵਾਲ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਅਤੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ 3 ਦੋਸ਼ੀਆਂ ਪਾਸੋਂ ਖੋਹ ਕੀਤੀ ਗਈ ਰਕਮ 23,15,000 ਰੁਪਏ ਵਿੱਚੋਂ 14,00,000 ਰੁਪਏ ਬਰਾਮਦ ਕੀਤੇ ਗਏ ਨੇ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਦੇਸੀ ਪਿਸਟਲ ਅਤੇ ਇੱਕ ਸਕੂਟਰ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਰਾਹੁਲ ਰਾਜਾ ਅਤੇ ਵੀਰ ਕੁਮਾਰ ਨਾਮੀ ਦੋਸ਼ੀਆਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਜੀ, ਇਹ 3-10 ਦਾ ਵਾਕਿਆ ਹੈ ਜਦੋਂ ਕਿ ਸੁਸ਼ੀਲ ਕੁਮਾਰ ਜੋ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਲੋਹੇ ਦੀ ਟ੍ਰੇਡਿੰਗ ਦਾ ਕੰਮ ਕਰਦੇ ਹਨ, ਉਹਨਾਂ ਦੇ ਕੋਲ ਇੱਕ ਰਾਹੁਲ ਨਾਮ ਦਾ ਬੰਦਾ ਜਿਹੜਾ ਸੀਗਾ ਫਰਮ ਦੇ ਉਹਨਾਂ ਦੀ ਫਰਮ ਦੇ ਵਿੱਚ ਕੰਮ ਕਰਦਾ ਸੀਗਾ। ਕੈਸ਼ ਦੀ ਕਲੈਕਸ਼ਨ ਵਗੈਰਾ ਦਾ ਉਹਨੂੰ ਪਤਾ ਸੀਗਾ, ਜਾਣਕਾਰੀ ਰੱਖਦਾ ਸੀਗਾ। ਉਸ ਦਿਨ ਕੈਸ਼ ਕਲੈਕਟ ਕਰਕੇ ਜੋ ਕਿ ਤਕਰੀਬਨ 3,00,000 ਦੀ ਕੈਸ਼ ਕਲੈਕਟਡ ਸੀਗੀ, ਉਹਨਾਂ ਨੇ ਰਾਹੁਲ ਨੇ ਉਹ ਜਿਹੜੀ ਕੈਸ਼ ਆ ਦੁਕਾਨ ਦੇ ਵਿੱਚ ਡਿਪੋਜ਼ਿਟ ਕਰਕੇ ਉਹ ਬਹਾਨਾ ਮਾਰ ਕੇ ਉੱਥੋਂ ਦੁਕਾਨ ਤੋਂ ਨਿਕਲ ਗਿਆ। ਕੁਝ ਸਮੇਂ ਬਾਅਦ 3:20 ਦੇ ਆਸ ਪਾਸ ਜਿਹੜਾ ਨਸਰਾਲੀ ਮੋੜ ਹੈ ਉਸ 'ਤੇ, ਕਿਉਂਕਿ ਸੁਸ਼ੀਲ ਕੁਮਾਰ ਇਹ ਕੈਸ਼ ਲੈ ਕੇ ਬੈਂਕ ਵੱਲ ਡਿਪੋਜ਼ਿਟ ਕਰਨ ਜਾ ਰਹੇ ਸੀਗੇ, ਤਾਂ ਨਸਰਾਲੀ ਮੋੜ 'ਤੇ ਵੈਪਨ ਦਿਖਾ ਕੇ ਜਿਹੜਾ ਸੀਗਾ ਰਾਹੁਲ ਅਤੇ ਰਾਜਾ ਨਾਮ ਦਾ ਵਿਅਕਤੀ ਸੀ ਅਤੇ ਇੱਕ ਅਣਪਛਾਤਾ ਵਿਅਕਤੀ, ਉਹਨਾਂ ਨੇ ਵੈਪਨ ਦਿਖਾ ਕੇ ਇਹਨਾਂ ਤੋਂ ਉਹ ਅਮਾਊਂਟ ਹੈ ਜੋ ਸਨੈਚ ਕਰ ਲਈ ਸੀਗੀ। ਇਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਹੋਇਆ ਸੀਗਾ 382/34 IPC ਅਤੇ 25 ਆਰਮਸ ਐਕਟ ਦਾ। ਮੰਡੀ ਗੋਬਿੰਦਗੜ੍ਹ ਪੁਲਿਸ SPD ਐਂਡ DSP ਅਮਲੋ ਵੱਲੋਂ ਬੜਾ ਚੰਗਾ ਕੰਮ ਕਰਦੇ ਹੋਏ ਇਸ ਕੇਸ ਨੂੰ, ਪੂਰੇ ਕੇਸ ਨੂੰ ਟਰੇਸ ਕੀਤਾ ਗਿਆ। 3 ਦੋਸ਼ੀ ਜਿਨ੍ਹਾਂ ਦਾ ਕਿ ਨਾਮ ਰਾਹੁਲ, ਰਾਜਾ ਅਤੇ ਵੀਰੂ ਹੈ, ਜੋ ਤਿੰਨੋਂ ਹੀ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। 14,00,000 ਦੀ ਇਸ ਕੇਸ ਦੇ ਵਿੱਚ ਜਿਹੜੀ ਰਿਕਵਰੀ ਹੈ ਹੁਣ ਤੱਕ ਕੀਤੀ ਗਈ ਹੈ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਦੋਸ਼ੀਆਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜਾ ਬਚੀ ਹੋਈ ਅਮਾਊਂਟ ਹੈ ਉਹਦੀ ਵੀ ਰਿਕਵਰੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਇਸ ਦੇ ਨਾਲ ਹੀ ਜਿਹੜਾ ਇਸ ਇੰਸੀਡੈਂਟ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ, ਇੱਕ ਦੇਸੀ ਕੱਟਾ, ਉਹ ਰਿਕਵਰ ਕੀਤਾ ਗਿਆ ਹੈ। ਅਤੇ ਨਾਲ ਹੀ ਜਿਹੜੀ ਇੰਸੀਡੈਂਟ ਦੇ ਟਾਈਮ ਐਕਟਿਵਾ ਯੂਜ਼ ਕੀਤੀ ਗਈ ਸੀ ਉਹ ਵੀ ਰਿਕਵਰ ਕੀਤੀ। ਭਾਰਤ ਅਤੇ ਪਾਕਿਸਤਾਨ ਵਿਚਾਲੇ ਇੱਕ ਰੋਜ਼ਾ ਵਿਸ਼ਵ ਕੱਪ 2023 ਦਾ 12ਵਾਂ ਮੈਚ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਖੇਡਿਆ ਜਾ ਰਿਹਾ ਹੈ। ਭਾਰਤ ਦੀ ਟੀਮ ਨੇ ਟੌਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਪਹਿਲਾਂ ਬੱਲੇਬਾਜ਼ੀ ਕਰਨ ਲਈ ਪਾਕਿਸਤਾਨ ਨੂੰ ਪਹਿਲਾ ਝਟਕਾ ਸਲਾਮੀ ਬੱਲੇਬਾਜ਼ ਅਬਦੁਲ ਸ਼ਫੀਕ ਦੇ ਆਊਟ ਹੋਣ ਨਾਲ ਲੱਗਿਆ। ਸ਼ਫੀਕ 20 ਦੌੜਾਂ ਬਣਾ ਕੇ ਸਿਰਾਜ ਹੱਥੋਂ ਆਊਟ ਹੋਇਆ। ਕੇਂਦਰ ਸਰਕਾਰ ਨੇ ਪੰਜਾਬ ਭਾਜਪਾ ਦੇ ਨੇਤਾਵਾਂ ਦੀ ਸੁਰੱਖਿਆ ਵਿੱਚ ਕਟੌਤੀ ਕਰ ਦਿੱਤੀ ਹੈ। ਜਿਨ੍ਹਾਂ ਵਿੱਚੋਂ ਕਈ ਨੇਤਾ ਉਹ ਨੇ ਜੋ ਬੀਤੇ ਸਾਲ ਕਾਂਗਰਸ ਛੱਡ ਕੇ ਭਾਜਪਾ ਵਿੱਚ ਆਏ ਸਨ। ਬੀਤੇ ਸਾਲ ਰਾਜ ਸਰਕਾਰ ਦੀ ਸੁਰੱਖਿਆ ਵਿੱਚ ਕਟੌਤੀ ਕੀਤੇ ਜਾਣ ਤੋਂ ਬਾਅਦ ਕਾਂਗਰਸ ਤੋਂ ਭਾਜਪਾ ਵਿੱਚ ਆਏ ਨੇਤਾਵਾਂ ਨੂੰ ਕੇਂਦਰ ਸਰਕਾਰ ਵੱਲੋਂ ਸੁਰੱਖਿਆ ਦਿੱਤੀ ਗਈ ਸੀ, ਪਰ ਹੁਣ ਤਕਰੀਬਨ 1 ਸਾਲ ਬਾਅਦ ਇਹਨਾਂ ਆਦੇਸ਼ਾਂ ਨੂੰ ਵਾਪਸ ਲੈਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਸੂਤਰਾਂ ਮੁਤਾਬਕ ਕੇਂਦਰੀ ਗ੍ਰਹਿ ਮੰਤਰਾਲਾ ਦੇ ਆਦੇਸ਼ਾਂ ਤੋਂ ਬਾਅਦ ਇਹ ਤਬਦੀਲੀ ਕੀਤੀ ਗਈ ਹੈ। ਇਸ ਅਨੁਸਾਰ ਤਕਰੀਬਨ 40 ਭਾਜਪਾ ਨੇਤਾਵਾਂ ਦੀ ਸੁਰੱਖਿਆ ਘਟਾਈ ਗਈ ਹੈ। ਇਹਨਾਂ ਦੀ ਸੁਰੱਖਿਆ Y ਕੈਟਾਗਰੀ ਤੋਂ ਘਟਾ ਕੇ X ਕੈਟਾਗਰੀ ਵਿੱਚ ਲਿਆਂਦੀ ਗਈ ਹੈ। ਇਸ ਲਿਸਟ ਵਿੱਚ ਕਿਹੜੇ ਕਿਹੜੇ ਨੇਤਾਵਾਂ ਦੇ ਨਾਮ ਸ਼ਾਮਲ ਨੇ ਇਸ ਬਾਰੇ ਪੂਰੀ ਜਾਣਕਾਰੀ ਹਾਲੇ ਤੱਕ ਜਨਤਕ ਨਹੀਂ ਕੀਤੀ ਗਈ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਨਹੀਂ ਜਾਂਦੇ ਆਉਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ 'ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।